ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ। ਦੋਸਤੋ ਅੱਜ ਆਪਣੇ ਕੋਲ ਆਈ ਆ ਟੋਇਟਾ ਯੈਰਿਸ 2016 ਮਾਡਲ 1.6 ਤੇ ਇਹਦੀ ਕੀ ਪ੍ਰੋਬਲਮ ਆਪਣੇ ਕੋਲ ਆਈ ਹੈ। ਇਹਦਾ ਇੱਕ ਕੰਪਰੈਸਰ ਪੁਲੀ ਦਾ ਬੈਰਿੰਗ ਸਾਊਂਡ ਕਰ ਰਿਹਾ ਬਹੁਤ ਜ਼ਿਆਦਾ। AC ਚੱਲ ਰਿਹਾ ਤੇ ਕੂਲਿੰਗ ਵੀ ਬਾਹਰ ਟਰਨ ਵੀ ਬਹੁਤ ਵਧੀਆ ਵਾ ਤੇ ਇਹਦਾ ਅੰਦਰ ਫਲੋ ਘੱਟ ਆ, ਹਵਾ ਦਾ 에ਅਰ ਘੱਟ ਆਉਂਦੀ ਆ ਤੇ ਅੰਦਰੋਂ ਇਹਦਾ ਡੈਸ਼ਬੋਰਡ ਆਪਾਂ ਦਿਖਾਉਂਦੇ ਆ ਤੁਹਾਨੂੰ। ਆਜੋ, ਇਹਦਾ ਹਵਾ AC ਚੱਲ ਰਿਹਾ ਵਾ ਹੁਣ, ਮਤਲਬ ਇਹਦਾ 에ਅਰ ਫਲੋ ਬਹੁਤ ਜ਼ਿਆਦਾ ਘੱਟ ਆ। ਠੀਕ ਹੈ ਜੀ। ਤੇ ਆਪਾਂ ਹੁਣ ਇਹਦਾ ਖੋਲਾਂਗੇ ਡੈਸ਼ਬੋਰਡ ਤੇ ਵੈਪਰੇਟਰ ਨੂੰ ਕੱਢਾਂਗੇ ਬਾਹਰ ਤੇ ਉਹਨੂੰ ਕਲੀਨ ਕਰਕੇ ਦੁਬਾਰਾ ਫਿਕਸ ਕਰਾਂਗੇ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਟੋਇਟਾ ਯੈਰਿਸ ਬਾਰੇ ਪਤਾ ਚੱਲ ਸਕੇ ਤੇ ਕਿੱਦਾਂ ਇਹਦਾ ਡੈਸ਼ਬੋਰਡ ਨੂੰ ਰਿਮੂਵ ਕਰਨਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਆਪਾਂ ਇਹਦਾ ਡੈਸ਼ਬੋਰਡ ਖੋਲ ਰਹੇ ਹਾਂ ਤੇ ਦੁਬਾਰਾ ਕਲੀਨ ਕਰਕੇ ਆਪਾਂ ਦੁਬਾਰਾ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਖੋਲਾਂਗੇ ਡੈਸ਼ਬੋਰਡ ਉਸੇ ਤਰ੍ਹਾਂ ਆਪਾਂ ਦੁਬਾਰਾ ਫਿਕਸ ਕਰਾਂਗੇ ਚੰਗੀ ਤਰ੍ਹਾਂ ਕਲੀਨ ਕਰਕੇ। ਤੇ ਟੋਇਟਾ 1.6 ਹੈ ਇਹ 2016 ਮਾਡਲ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਉਹ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਐਂਡ ਬੈਲ ਆਈਕਨ ਨੂੰ ਵੀ ਪ੍ਰੈਸ ਕਰਿਓ ਤਾਂ ਕਿ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਦੋਸਤੋ ਮਿਲ ਸਕੇ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਜੋ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦਾ ਸਾਰਾ ਪ੍ਰੋਸੈਸ। ਆਜੋ।